पूरे जगत वसते हुए पंजाबी प्यारे हो, अज असी तुहाडे नाल बुगिया या बघेला जट कबीले का अहवाल साझा करन लगे हाँ। बुगिया या बघेला यह हज़ारा साल पुराना तगड़ा कबीला ते बड़े नान शान वाला खानदान है। बुगिया या बघेला का मतलब हुंदा है शेर नूं फड़न वाला, शेर पालन वाला। ये लोग पूरे सिंध वलाए तारिया जट देश अंदर थां थां वसे हुए ने। बुगिया बघेला पुत्र सी काठी दा, काठी दा ही दूजा नाम शंकर सी, और जिदे मुतलक जिहड़ा सियालां दा शिजरा लोकी सांझा करदे ने ते उहनां ने जी शंकर ते जांदा, असल च उहदा असल नाम काठी सी, शंकर भी उहदा दूजा नाम सी। तो ये जिहड़ा बुगिया सी काठी दा ये मतलब पुत्र पोतरा सी। ये लोग लाड़कणा दादू नवाब शाह विच वसदे ने, बड़े तगड़े जागीरदार ने। काठियावाड़ इन्हां दे वटके ने वसाया सी ते कबल मसीह विच इस खानदान ने उत्थे 200 साल राज कीता सी। बेहवाला कॉन्टेस्ट ऑफ गुजरात काठियावाड़, एडी कोका दी जिहड़ी किताब है। ये लोग जड़े ने यानी बुगिया या बघेला लोग जड़े ने ये हिंदू मुसलमान ते सिख धर्मां विच मिलदे ने। ये लोग तगड़े जवान, तगड़े करछका जवान हुंदे ने, कद काठ वाले हुंदे ने। ते ये लोग सिब्बी लस बेला सीवी डेरा मुराद जमाली ते ईरान दे सूबा करमान विच वी वसदे ने। इहदे नाल नाल ये लोग जाम जां मोट दे लकब नूं अपने नां दा शिकार बनांदे ने। काठियावाड़ ते राजस्थान में भी ये वसदे रसते ने। ते काठियावाड़ इन्हां दा जिहड़ा किला वो बघेला किला जिहड़ा उत्थे वो इन्हां लोकां ही बनवाया सी। लाड़कणा दी सी डोकरी विच जाम कुरबान अली बुगिया बड़े डेरेदार ते सेवादार बंदे ने। हुण असीं वेखदे हाँ भी होर किहड़े किहड़े तारीखी तज़किरे अंदर बुगिया या बघेला जट कबीला दा जिक्र मिलदा है। ग्लासरी ऑफ ट्राइब्स एंड कास्टस विच बघेला दे सरनामे हेठ लिखा होया है कि लफजी मतलब शेर पालन वाला। ये काठियां दी एक मरकजी शाख है। ये लोग बस कमालिया दे आले दुआले ही वसते ने ते वाईवान राजपूत गिने जाते हैं। ये है गोरियां दी खोज का हाल कि किसी भी जट कबीले बारे होर कुछ दसन ना दसन उन्हूं राजपूत जरूर बना देंदे ने। हुण असीं बुगिया या बघेला जट कबीले का कुर्सीनामा साझा करते हैं जो मीरपुर मथेला सिंध तो आर्या डॉक्टर लाल बख्श नाए चुरा मल्ली जाटो ने साढ़े नाल साझा किया। उस कुर्सीनामे मुताबक हज़रत आदम अलैहि सलाम जिन्हां नूं हिंदी च शिव शंकर आख्या गया ते महादेव भी आख्या गया, उन्हां तो चोखा गेरे बंध के ना आउंदा हज़रत नूह अलैहि सलाम दा जिन्हां नूं हिंदी दे विच दूसरा मन्नू आख्या गया, और उन्हां दी 270 गज़ कबर जिहड़ी लम्मी कबर है मंडा ज़िला गुजरात काठियावाड़ हिंदुस्तान दे विच। ते उस जुए उन्होंने मनु महाराष्ट्र यानी वड्डे बेड़े वाला मनु आख्या जाता है। हज़रत नूह अलैहि सलाम दीआं दो सवारियां चों सत पुत्र होए ते पहली बीवी सनहा दी कुखों तीन पुत्र होए। उन्होंने नाम सी साम, हाम ते याफस। याफस का दूजा नाम महेश भी सी। दूजी त्रीमत उन्हां दी जिहड़ी सी उहदा नाम वायला सी। उहदी कुखों चार पुत्र होए कनान यरन हरहर ते अजम। पर यह जिहड़ी दूसरी बीवी सी ते उहदे च होण वाले जिहड़े पुत्र सन ये पंजे ही मां पुत्र जिहड़े ने हज़रत नूह अलैहि सलाम उहनां दे बेअदब सन, उहनां दे आखे नहीं सन लगदे, उहनां दे बेड़े विच ना बैठे ते तूफाने नूह विच गर्क हो के बेनिशान हो गए। हुण हज़रत नूह अलैहि सलाम उन्हां दे जिहड़े पहले तीन पुत्र सन उन्हां दी नसल अगे वधी ते साम दी नसल सामी सदाई ते एशिया दे विच वस गई। हाम दी नसल जिहड़ी आ उह अफरीका च जा वसी ते याफस जिहदा दूजा नाम महेश सी उहदी नसल तुरकी चीन ते यूरोप दे विच वस गई। मुड़ के साम दे पुत्र होए अरफखा सिंध जिहदा दूजा नाम सिंध सी, ईश्वर जिहदा दूजा नाम हिंद सी, आराम जिहदे नाम तों आर्मीनिया मुल्क वसिया, असवर जी के नाँ तो फारस या ईरान का इलाका वसया जिथे उहदी नसल वसी, लूद जी की नसल रोम दे विच वसी, बलकान जी के दो पुत्र खरासान ते शाम होए ने, ते अगला पुत्र सी समआन ते अगला पुत्र सी कनआन जिहदा दूजा नाँ की कानवी है, अगला पुत्र लावर सी ते उदू अगला ईलाम सी जिन्हों अरबा ने गीलाम आख्या, ते अगले पुत्र का नाम सी मूरच। मुड़ के अरफखा सिंध जिहड़ा सी इन्हां दे विचों जिहदा दूजा नाम सिंध सी
ਉਹਦੇ ਪੁੱਤਰ ਹੋਏ ਸੱਖਰ ਪੱਖਰ ਠੱਠਾ ਹੋਲ ਹਰਮੇਸ਼ ਅਮਰ। ਅਮਰ ਦੀ ਨਸਲੋਂ ਸਿਕੰਦਰ ਜ਼ੁਲਕਰਨੈਨ ਹੋਏ ਨੇ ਜਿਨ੍ਹਾਂ ਦਾ ਕੁਰਾਨ ਪਾਕ 'ਚ ਜ਼ਿਕਰ ਹੈ। ਅਤੇ ਅਗਲਾ ਸੀ ਪੁੱਤਰ ਡਾਗਰ, ਡਾਗਰ ਗੈਰ ਆਰੀਆ ਨਸਲ ਦੱਸਦੇ ਨੇ। ਅਗਲਾ ਪੁੱਤਰ ਸੀ ਜਲੂਦਰ ਅਤੇ ਅਗਲਾ ਸੀ ਜਾਸ਼ਰ, ਜਾਸ਼ਰ ਦਾ ਦੂਜਾ ਨਾਂ ਲਾਊਜ਼ਰ ਵੀ ਸੀ। ਔਰ ਇਹਦੇ ਤੋਂ ਸਮੂਦ ਦੀ ਕੌਮ ਜਿਹੜੀ ਆ ਜਿਹਦਾ ਕੁਰਾਨ ਪਾਕ 'ਚ ਜ਼ਿਕਰ ਹੈ ਆਦ ਅਤੇ ਸਮੂਦ ਦਾ, ਉਹ ਸੀ ਨਿਕਲੀ। ਅਤੇ ਅਗਲਾ ਪੁੱਤਰ ਸੀ ਗੁਜਰਾਤ, ਗੁਜਰਾਤ ਦੇ ਤਿੰਨ ਪੁੱਤਰ ਸਨ ਜੋਧ, ਬੀਕਾ ਅਤੇ ਜੈਸਲ। ਇਹਨਾਂ ਦੇ ਨਾਂ ਤੋਂ ਉੱਥੇ ਜੋਧਪੁਰ, ਬੀਕਾਨੇਰ ਅਤੇ ਜੈਸਲਮੇਰ ਵਸਿਆ। ਤੋ ਇਹ ਵੀ ਚੇਤੇ ਰੱਖਣ ਵਾਲੀ ਗੱਲ ਹੈ ਵੀ ਇਹ ਜੈਸਲਮੀਰ ਦਾ ਜਿਹੜਾ ਕਿਲ੍ਹਾ ਹੈ ਗੁਜਰਾਤ ਦੇ ਪੁੱਤਰ ਜੈਸਲ ਨੇ ਬਣਵਾਇਆ ਸੀ। ਦੂਸਰਾ ਜਿਹੜਾ ਇੱਕ ਗਲਤ ਵਿਚਾਰ ਪਾਇਆ ਜਾਂਦਾ ਕਿ ਜਿਹੜਾ ਦੂਸਰਾ ਭੱਟੀਆਂ ਦੇ ਵਿੱਚੋਂ ਦੋਸਲ ਦਾ ਭਰਾ ਜੈਸਲ ਸੀ, ਉਹਨੇ ਉਹ ਕਿਲ੍ਹਾ ਨਹੀਂ ਸੀ ਬਣਵਾਇਆ। ਅਗਲਾ ਪੁੱਤਰ ਸੀ ਗਾਰਾ, ਜਿਹਦੇ ਨਾਂ ਤੋਂ ਹੜੱਪਾ ਵਸਿਆ। ਅਤੇ ਅਗਲਾ ਪੁੱਤਰ ਸੀ ਟੈਕਸਲਾ। ਅਗਲਾ ਪੁੱਤਰ ਸੀ ਹੰਡ, ਜਿਹਦੇ ਨਾਂ ਤੋਂ ਸੁਆਬੀ ਸ਼ਹਿਰ ਵਸਿਆ। ਉਦੋਂ ਅਗਲਾ ਸੀ ਆਸਾਮ, ਅਤੇ ਉਦੋਂ ਅਗਲਾ ਸੀ ਤਾਮਲੀ, ਜਿਹਦੇ ਤੋਂ ਤਾਮਲ ਕੌਮ ਟੁਰੀ। ਅਗਲੇ ਪੁੱਤਰ ਦਾ ਨਾਂ ਸੀ ਮੂਲਾ, ਜਿਹਦੇ ਨਾਂ ਤੋਂ ਮੂਲਸਤਾਨ ਜਾਂ ਮੱਲਸਤਾਨ ਜਾਂ ਕਸ਼ੇਪੁਰਾ ਪਿਆ, ਇਹ ਮੁਲਤਾਨ ਦੇ ਪੁਰਾਣੇ ਨਾਂ ਨੇ। ਅਤੇ ਉਦੋਂ ਅਗਲੇ ਪੁੱਤਰ ਦਾ ਨਾਂ ਮੀਜ਼ੂਰਾਮ ਸੀ, ਅਤੇ ਅਗਲੇ ਦਾ ਨਾਂ ਮਕਰਾਨ ਸੀ, ਜਿਹਦਾ ਦੂਜਾ ਨਾਂ ਮਕਾਨਮੀ ਹੈ। ਅਤੇ ਅਗਲੇ ਦਾ ਨਾਂ ਕਰਮਾਨ ਸੀ, ਅਗਲੇ ਦਾ ਨਾਂ ਹਨਵਾਦਰ, ਜਿਹਦਾ ਦੂਜਾ ਨਾਂ ਗਵਾਦਰ ਵੀ ਹੈ। ਅਤੇ ਅਗਲੇ ਪੁੱਤਰ ਦਾ ਨਾਂ ਕੀਕਾਨ ਸੀ, ਕੇਕਾਨ ਦਾ ਹੀ, ਕੇਕਾਨ ਦੇ ਨਾਂ ਤੋਂ ਕਲਾਤ ਜਿਹੜਾ ਇਲਾਕਾ ਜਾਂ ਸ਼ਹਿਰ ਵਸਿਆ। ਅਤੇ ਅਗਲੇ ਪੁੱਤਰ ਦਾ ਨਾਂ ਸੀ ਖੁਸ਼ਦਾਰ, ਅਤੇ ਅਗਲੇ ਦਾ ਨਾਂ ਸੀ ਸੀਸ, ਜਿਹਦੇ ਨਾਂ ਤੋਂ ਸੀਸਤਾਨ ਦਾ ਇਲਾਕਾ ਵਸਿਆ। ਮੁੜ ਕੇ ਇਹਨਾਂ ਜਿਹੜੇ ਅਰਫਕਾ ਸਿੰਘ ਦੇ ਪੁੱਤਰ ਸਨ, ਉਹਨਾਂ ਦੇ ਵਿੱਚੋਂ ਜਿਹੜਾ ਮੂਲਾ ਸੀ, ਮੂਲਾ ਦੇ ਪੁੱਤਰ ਹੋਏ ਆਸਟੂਬਰ, ਸਰਵਾਈ ਅਤੇ ਇਰਮ। ਅੱਗੋਂ ਇਰਮ ਦੇ ਪੁੱਤਰ ਹੋਇਆ ਊਸ, ਅਤੇ ਊਸ ਦਾ ਪੁੱਤਰ ਹੋਇਆ ਸਾਗਤ, ਸਾਗਤ ਦਾ ਦੂਜਾ ਨਾਮ ਇਰਮ ਸੀ। ਅਤੇ ਅੱਗੋਂ ਇਸ ਸਾਗਤ ਦਾ ਪੁੱਤਰ ਹੋਇਆ ਆਦ, ਜਿਹਦਾ ਦੂਜਾ ਨਾਮ ਮੋਹਨ ਸੀ, ਜਿਹਦੇ ਨਾਂ ਤੋਂ ਮੋਹਨ ਦਾ ਦੜਾ ਜਾਂ ਮੋਹਨ ਜੋ ਦੜੋ ਅਤੇ ਮੋਹਨ ਕੋਟ, ਜਿਹਨੂੰ ਰੀਨੀ ਕੋਟ ਵੀ ਆਉਂਦੇ ਨੇ, ਉਹ ਵਸਿਆ। ਅਤੇ ਅੱਗੋਂ ਇਹਦੇ ਯਾਨੀ ਆਦ ਦੇ ਬੇਟੇ ਹੋਏ ਨੇ ਜਲੂਦ, ਸਹਿਰੇਬ। ਸਹਿਰੇਬ ਜਿਹੜਾ ਉੱਥੋਂ ਨਮਰੂਦ ਬਾਦਸ਼ਾਹ ਦੀ ਨਸਲ ਟੁਰੀ। ਅਗਲਾ ਸੀ ਪੁੱਤਰ ਪੱਤਨ, ਅਗਲਾ ਕਾਹੂ, ਅਗਲਾ ਜੁੱਕਰ, ਅਗਲਾ ਡੀਜੀ, ਅਗਲਾ ਰੋੜ, ਅਗਲਾ ਦੁਹਾਗਾ, ਅਗਲਾ ਰੋੜਕਾ, ਅਗਲਾ ਟੈਕਸਲਾ, ਅਗਲਾ ਹਰੀਪੋਪੀਆ, ਉਦੋਂ ਅਗਲਾ ਪੁੱਤਰ ਤਲੂੰਜਾ, ਅਗਲਾ ਡਾਗਾ, ਅਗਲਾ ਸ਼ਦਾਦ, ਉਦੋਂ ਅਗਲੇ ਪੁੱਤਰ ਦਾ ਨਾਂ ਸ਼ਦੀਦ, ਅਤੇ ਅਗਲਾ ਬਾਲਾ, ਅਤੇ ਅਗਲਾ ਮੇਹਰ, ਜਿਹਦੇ ਨਾਂ ਤੋਂ ਮੇਹਰਗੜ੍ਹ, ਅਤੇ ਅਗਲਾ ਸੁਹਾਗਾ। ਅੱਗੋਂ ਜਲੂਦ ਦੇ ਪੁੱਤਰ ਹੋਏ ਨੇ ਬਾ, ਅਰਨੰਦ, ਛੱਲਾ, ਅੰਬਰ, ਬ੍ਰਹਮਾ, ਸੁਹਾਗਾ ਅਤੇ ਮੋਢਾ। ਮੁੜ ਕੇ ਇਹਨਾਂ ਦੇ ਵਿੱਚੋਂ ਬਾ ਦੇ ਪੁੱਤਰ ਹੋਏ ਨੇ ਵਿਸ਼ਨੂਵੇ, ਸੁਰੰਭੂ, ਸ਼ੰਕਰ, ਚੇਤੂ, ਸੇਂਭੂ ਅਤੇ ਗੋਰਖ। ਗੋਰਖ ਦਾ ਹੀ ਦੂਜਾ ਨਾਂ ਹਜ਼ਰਤ ਹੂਦ ਅਲੈਹਿ ਸਲਾਮ ਸੀ, ਜਿਹੜੇ ਰਸੂਲ ਵੀ ਸਨ। ਅਤੇ ਪਿਸ਼ਾ ਰਾਮ ਜਿਹੜਾ, ਇਹ ਵੀ ਉਹਨਾਂ ਦਾ ਨਾਂ ਸੀ। ਦੱਸਿਆ ਜਾਂਦਾ ਕਿ ਪਿਸ਼ਾਵਰ ਦਾ ਸ਼ਹਿਰ ਜਿਹੜਾ ਉਹਨਾਂ ਦੇ ਨਾਂ 'ਤੇ ਉਸਾਰਿਆ ਗਿਆ ਸੀ। ਅੱਗੋਂ ਗੋਰਖ ਯਾਨੀ ਹਜ਼ਰਤ ਹੂਦ ਅਲੈਹਿ ਸਲਾਮ ਉਹਨਾਂ ਦੇ ਪੁੱਤਰ ਹੋਏ ਨੇ ਅਰੜ, ਜਿਹਨਾਂ ਕਿਲ੍ਹਾ ਹਰੀੜ ਦਾਦੂ ਦਾ ਬਣਾਇਆ। ਦੂਜਾ ਪੁੱਤਰ ਸੀ ਗੱਬਰ, ਅਗਲਾ ਬੱਬਰ, ਅਗਲਾ ਤੰਦੂਰ, ਅਗਲਾ ਬਰਬਰਾ, ਅਗਲਾ ਹੇਮ ਅਤੇ ਅਗਲਾ ਭੇਮ। ਇਹ ਸਾਰੇ ਗੋਰਖ ਦੇ ਪੁੱਤਰ ਸਨ। ਮੁੜ ਕੇ ਇਹਨਾਂ ਦੇ ਵਿੱਚੋਂ ਜਿਹੜਾ ਬਰਬਰਾ ਹੈ, ਉਹਦੇ ਪੁੱਤਰ ਹੋਏ ਨੇ ਅਬਰੂ, ਅਬਰ ਅਤੇ ਅਬਰੀਨ। ਉਹਨਾਂ ਦੇ ਵਿੱਚੋਂ ਅੱਗੋਂ ਅਬਰੂ ਦੇ ਪੁੱਤਰ ਹੋਏ ਨੇ ਕੈਤਾਨ, ਸੋਮ, ਮਹਿਲਾ, ਅਗਨੀ, ਸੂਈ, ਨਿਰਸਲ, ਸੱਲਾ, ਭੂਮੀ, ਮੰਦਰ, ਮਹਾਨ, ਸਰੂਸ, ਅਰਨਨ ਅਤੇ ਯਾਕੂਬ। ਅੱਗੋਂ ਇਹਨਾਂ ਦੇ ਵਿੱਚੋਂ ਜਿਹੜਾ ਕੈਤਾਨ ਹੈ, ਉਹਦੇ ਪੁੱਤਰ ਹੋਇਆ ਯਕਤਾਨ, ਫਲਜ, ਸਲਜ ਅਤੇ ਯਾਰਬ। ਇਹਨਾਂ ਵਿੱਚੋਂ ਜਿਹੜੇ ਫਲਜ, ਸਲਜ ਅਤੇ ਯਾਰਬ ਸਨ, ਇਹ ਤਿੰਨ ਜਣੇ ਤਾਂ ਚਲੇ ਗਏ ਯਮਨ ਦੇ ਵਿੱਚ। ਉੱਥੇ ਇਹਨਾਂ ਸਬਾਹ ਦਾ ਮੁਲਕ ਵਸਾਇਆ। ਅਤੇ ਮਲਕਾ ਬਲਕੀਸ ਜਿਹੜੀ ਹੈ, ਜਿਹਦਾ ਕੁਰਾਨ ਪਾਕ 'ਚ ਜ਼ਿਕਰ ਹੈ, ਅਤੇ ਹਜ਼ਰਤ ਸੁਲੇਮਾਨ ਅਲੈਹਿ ਸਲਾਮ ਨਾਲ ਸ਼ਾਦੀ ਹੋਈ, ਉਹ ਇਸ ਖਾਨਦਾਨ 'ਚੋਂ ਸੀ। ਅਤੇ ਯਕਤਾਨ ਜਿਹੜਾ ਨਾ ਜੀ, ਉਹਨਾਂ ਦਾ ਪੁੱਤਰ ਅੱਗੋਂ ਹੋਇਆ ਸ਼ਾਹਰੁਖ ਮੰਬਾ, ਅਤੇ ਸ਼ਾਹਰੁਖ ਮੰਬੇ ਦਾ ਪੁੱਤਰ ਹੋਏ ਨੇ ਨਾਹੂਰ, ਜਿਨ੍ਹਾਂ ਦਾ ਦੂਜਾ ਨਾਂ ਹਜ਼ਰਤ ਅਯੂਬ ਅਵਲ ਸੀ। ਇਹ ਅਯੂਬ ਅਲੈਹਿ ਸਲਾਮ ਮੁਲਤਾਨ ਦੇ ਵਿੱਚ ਰਸੂਲ ਵੀ ਸਨ ਔਰ ਇਹ ਬਾਦਸ਼ਾਹ ਵੀ ਸਨ। ਅਤੇ ਇਹਨਾਂ ਦੇ ਜਿਹੜੇ ਪੁੱਤਰ ਹੋਏ ਯਾਨੀ ਨਾਹੂਰ ਜਾਂ ਹਜ਼ਰਤ ਅਯੂਬ ਅਲੈਹਿ ਸਲਾਮ ਅਵਲ ਦੇ, ਇਹ ਸਨ ਸ਼ਬਰ, ਬਸ਼ਰ, ਸ਼ਬੀਰ, ਬਸ਼ੀਰ, ਖਾਰਾਨ ਜਿਹੜੇ ਨੇ ਅੰਮਾ ਸਾਰਾ ਦੇ ਵਾਲਿਦ ਸਨ, ਸਾਇਰਾ ਦੇ। ਅਤੇ ਤਾਰਖ, ਇਹ ਹਜ਼ਰਤ ਇਬਰਾਹਿਮ ਅਲੈਹਿ ਸਲਾਮ ਦੇ ਵਾਲਿਦ ਸਨ। ਅਤੇ ਤਾਰਖ ਆਜ਼ਰ।
ਅੱਗੋਂ ਤਾਰਕ ਦੇ ਪੁੱਤਰ ਹੋਏ ਨੇ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਅਤੇ ਫਾਊਰ ਨਾਹੂਰ ਅਤੇ ਹਾਰਾਨ। ਇਹਨਾਂ ਵਿੱਚੋਂ ਫਾਊਰ ਹਕੀਮ ਲਕਮਾਨ ਦੇ ਵਾਲਿਦ ਸਨ ਅਤੇ ਹਾਰਾਨ ਹਜ਼ਰਤ ਲੂਤ ਅਲੈਹਿਸ ਸਲਾਮ ਉਹਨਾਂ ਦੇ ਵਾਲਿਦ ਸਨ ਅਤੇ ਨਾਹੂਰ ਦੇ ਦੋ ਪੁੱਤਰ ਲਾਬਾਨ ਅਤੇ ਨੀਤੂਏਲ ਸਨ। ਲਾਬਾਨ ਦੀਆਂ ਦੋ ਧੀਆਂ ਰਾਹੀਲ ਅਤੇ ਲਈਆ ਹੋਈਆਂ ਜਿਹੜੀਆਂ ਹਜ਼ਰਤ ਯਾਕੂਬ ਅਲੈਹਿਸ ਸਲਾਮ ਨਾਲ ਵਿਆਹੀਆਂ ਗਈਆਂ। ਨੀਤੂਏਲ ਦੀ ਇੱਕ ਧੀ ਜਿਹੜੀ ਇਹ ਬਰਮਕਾ ਹੋਈ ਜਿਹੜੀ ਹਜ਼ਰਤ ਇਸਾਕ ਨਾਲ ਵਿਆਹੀ ਗਈ, ਹਜ਼ਰਤ ਇਸਾਕ ਅਲੈਹਿਸ ਸਲਾਮ ਨਾਲ ਵਿਆਹੀ ਗਈ ਅਤੇ ਉਸ ਦੀ ਕੁੱਖੋਂ ਦੋ ਜੋੜੇ ਪੁੱਤਰ ਐਸੂ ਅਤੇ ਯਾਕੂਬ ਅਲੈਹਿਸ ਸਲਾਮ ਪੈਦਾ ਹੋਏ। ਅੱਗੋਂ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਜਿਨ੍ਹਾਂ ਨੂੰ ਹਿੰਦੀ 'ਚ ਬ੍ਰਹਮਾ ਵੀ ਆਖਿਆ ਗਿਆ, ਇਬਰਾਹਿਮ ਵੀ ਉਹਨਾਂ ਦਾ ਨਾਂ ਹੈ, ਉਹਨਾਂ ਦੀਆਂ ਚਾਰ ਸਵਾਣੀਆਂ ਵਿੱਚੋਂ 13 ਪੁੱਤਰ ਅਤੇ ਦੋ ਧੀਆਂ ਹੋਈਆਂ। ਪਹਿਲੀ ਬੀਵੀ ਸਾਰਾ ਜਾਂ ਸਾਇਰਾ ਦੀ ਕੁੱਖੋਂ ਹਜ਼ਰਤ ਇਸਾਕ ਅਲੈਹਿਸ ਸਲਾਮ ਜਿਨ੍ਹਾਂ ਨੂੰ ਹਿੰਦੀ ਚੰਗਰ ਸੀ ਭਗਵਾਨ ਆਖਿਆ ਗਿਆ ਉਹ ਪੈਦਾ ਹੋਏ। ਦੂਜੀ ਸਵਾਣੀ ਹਾਜਰਾ ਦੀ ਕੁੱਖੋਂ ਹਜ਼ਰਤ ਇਸਮਾਈਲ ਅਲੈਹਿਸ ਸਲਾਮ ਜਿਨ੍ਹਾਂ ਨੂੰ ਹਿੰਦੀ 'ਚ ਅਥਰੂ ਭਗਵਾਨ ਆਖਿਆ ਗਿਆ ਉਹ ਪੈਦਾ ਹੋਏ। ਅਤੇ ਤੀਜੀ ਤਰੀਮਤ ਕਤੂਰਾਂ ਦੀ ਕੁੱਖੋਂ 6 ਪੁੱਤਰ ਅਤੇ 1 ਧੀ ਲਾਲੀਬਾਈ ਹੋਈ ਅਤੇ ਚੌਥੀ ਜ਼ਾਲ ਹਾਜੀਆਂ ਦੀ ਕੁੱਖੋਂ 5 ਪੁੱਤਰ ਅਤੇ 1 ਧੀ ਲਬੂਦਾਬਾਈ ਹੋਈ। ਹਜ਼ਰਤ ਇਸਮਾਈਲ ਅਲੈਹਿਸ ਸਲਾਮ ਯਾਨੀ ਅਥਰੂ ਭਗਵਾਨ ਦੀਆਂ 3 ਬੀਵੀਆਂ ਦੇ ਵਿੱਚੋਂ ਔਲਾਦ ਬਸ ਉਹਨਾਂ ਦੀ ਮਿਜ਼ਾਗ ਨਾਂ ਦੀ ਸਵਾਣੀ ਵੱਲ ਹੋਈ ਅਤੇ ਉਸ ਵੱਲ ਪੁੱਤਰ ਹੋਏ ਨਿਆਬੂਤ ਜਿਹਦਾ ਦੂਜਾ ਨਾਂ ਕਰਨ ਸੀ, ਮਿਸ਼ਾ ਜਿਹਨੇ ਮੱਕਾ ਵਸਾਇਆ, ਕਿਦਾਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਖਾਨਦਾਨ ਦੇ ਜੱਦੇ ਅਮਜਦ ਸਨ, ਉਮੇਲ ਅਤੇ ਪਾਮੇਲ ਇਹਨਾਂ ਨੂੰ ਸਾਬਿਰਾਸ ਆਖਿਆ ਗਿਆ, ਰੋਹਾ ਹਿਰਾ ਯਤੂਰ ਤੀਮ ਅਤੇ ਨਾਫਸ ਹੋਏ ਅਤੇ 1 ਧੀ ਬਿਸਮਾ ਹੋਈ ਜੋ ਇਸਾਕ ਅਲੈਹਿਸ ਸਲਾਮ ਦੇ ਪੁੱਤਰ ਐਸੂ ਨਾਲ ਵਿਆਹੀ ਗਈ ਅਤੇ ਉਸ ਦੀ ਕੁੱਖੋਂ ਸਲਾਤੀਨ ਰੋਮ ਦਾ ਵਡਕਾ ਅਦੋਮ ਪੈਦਾ ਹੋਇਆ। ਮੁੜ ਕੇ ਨਿਆਬੂਤ ਜਿਹੜਾ ਸੀ ਕਿਰਨ ਇਹਦਾ ਪੁੱਤਰ ਹੋਇਆ ਜੀ ਉੱਤਰੀ, ਉਹਦਾ ਦੂਜਾ ਨਾਂ ਅਰਚੀ ਵੀ ਸੀ, ਉਹਦਾ ਨਾਂ ਨਾਰਾਇਣ ਵੀ ਸੀ, ਔਰ ਹੋਰ ਵੀ ਉਹਦੇ ਕਈ ਨਾਂ ਸਨ ਅਤੇ ਉਹਦੀ ਨਸਲ ਜਿਹੜੀ ਹੈ ਸਿੰਧ ਵਲਾਇਤ ਆਰੀਆ ਜੱਟ ਦੇਸ਼ ਵਿੱਚ ਪਰਤ ਕੇ ਆ ਗਏ ਅਰਬਾਂ ਦੇ ਵਿੱਚੋਂ ਅਤੇ ਉਹਨਾਂ ਦੇ ਪੁੱਤਰ ਹੋਏ ਈਲਾ, ਅਰਮਾ, ਅਰੂਦ, ਨਰੀ, ਵਰੂਨ ਅਤੇ ਸਮਦਰਮਾਨ। ਇਹਨਾਂ ਵਿੱਚੋਂ ਨਰੀ ਸੂਰਜਬੰਦ ਸੀ, ਜੱਟਾਂ ਦਾ ਮੋਢੀ ਸੀ। ਵਰੂਨ ਜਿਹੜਾ ਹੈ ਉਹ ਜਮ ਗਦਨੀ ਅਤੇ ਪਰਸ਼ੁਰਾਮ ਜਿਹੜਾ ਹਿੰਦੂਆਂ ਦਾ 6ਵਾਂ ਅਵਤਾਰ ਹੈ ਉੱਥੋਂ ਉਹ ਨਸਲ ਟੁਰੀ ਅਤੇ ਸਮਦਰਮਾਨ ਦਾ ਪੁੱਤਰ ਚੰਦਰਮਾਨ ਸੀ ਜਿਹਦੇ ਤੋਂ ਚੰਦਰਬੰਦ ਸੀ ਜੱਟਾਂ ਦਾ ਜਿਹੜਾ ਭੱਟੀਆਂ ਦਾ ਖਾਨਦਾਨ ਤੁਰਿਆ। ਅੱਗੋਂ ਨਰੀ ਦਾ ਪੁੱਤਰ ਹੋਇਆ ਸੂਰਜ ਅਤੇ ਸੂਰਜ ਦਾ ਹੋਇਆ ਕਸ਼ੇਪ ਅਤੇ ਕਸ਼ੇਪ ਦਾ ਫਿਰ ਕਿਰਨ ਅਤੇ ਕਿਰਨ ਦਾ ਫਿਰ ਕਸ਼ੇਪ ਹੋਇਆ ਅਤੇ ਕਸ਼ੇਪ ਦਾ ਪੁੱਤਰ ਦਿਓਲ ਸੀ। ਦਿਓਲ ਦੇ ਦੋ ਪੁੱਤਰ ਸਨ ਮੰਨੂ ਅਤੇ ਵੱਛਾ। ਮੰਨੂ ਦੀ ਨਸਲੋਂ ਰਾਮ ਚੰਦਰ ਜੀ ਮਹਾਰਾਜ ਜਿਹੜੇ ਨੇ ਉਹਨਾਂ ਦਾ ਖਾਨਦਾਨ ਤੁਰਿਆ ਅਤੇ ਵੱਛਾ ਜਿਹੜਾ ਪਹਿਲਾ ਸੂਰਜ ਬੰਸੀ ਜੱਟ ਮਹਾਰਾਜਾ ਸੀ। ਅੱਗੋਂ ਵੱਛਾ ਦਾ ਪੁੱਤਰ ਹੋਇਆ ਕਛਵਾ। ਕਛਵਾ ਜਿਹੜਾ ਸੀ ਇਹ ਪਹਿਲਾ ਸੂਰਜ ਬੰਸੀ ਅਵਤਾਰ ਸੀ ਅਤੇ ਇਹਦਾ ਅੱਗੋਂ ਪੁੱਤਰ ਹੋਇਆ ਬੁੱਧ ਅਤੇ ਬੁੱਧ ਦਾ ਪੁੱਤਰ ਸ਼ਿਸ਼ਪਾਲ। ਸ਼ਿਸ਼ਪਾਲ ਦਾ ਪੁੱਤਰ ਹੰਸਾ ਚਾਲਕ। ਹੰਸਾ ਚਾਲਕ ਦਾ ਪੁੱਤਰ ਆਧੂ ਚਾਲਕ। ਆਧੂ ਚਾਲਕ ਦਾ ਪੁੱਤਰ ਨਿਰਮਲ ਚਾਲਕ। ਨਿਰਮਲ ਚਾਲਕ ਦਾ ਪੁੱਤਰ ਨਿਰਾਸ਼ਨਸ ਚਾਲਕ। ਨਿਰਾਸ਼ਨਸ ਚਾਲਕ ਦਾ ਪੁੱਤਰ ਮਹਿੰਦਰ ਚਾਲਕ। ਮਹਿੰਦਰ ਚਾਲਕ ਦਾ ਪੁੱਤਰ ਮਾਸ ਚਾਲਕ। ਮਾਸ ਚਾਲਕ ਦਾ ਪੁੱਤਰ ਮਾਲਕੂ ਚਾਲਕ ਅਤੇ ਮਾਲਕੂ ਚਾਲਕ ਦਾ ਪੁੱਤਰ ਸੂਰਜ ਚਾਲਕ। ਸੂਰਜ ਚਾਲਕ ਦਾ ਪੁੱਤਰ ਲੀਲਾ ਚਾਲਕ ਅਤੇ ਲੀਲਾ ਚਾਲਕ ਦਾ ਪੁੱਤਰ ਅੰਮ੍ਰਿਤ ਚਾਲਕ। ਅੰਮ੍ਰਿਤ ਚਾਲਕ ਦਾ ਪੁੱਤਰ ਗਿਆਨ ਚਾਲਕ ਅਤੇ ਗਿਆਨ ਚਾਲਕ ਦਾ ਪੁੱਤਰ ਅਮਰ ਮੱਲ। ਅਮਰ ਮੱਲ ਦਾ ਪੁੱਤਰ ਗੁਲਾਬ ਚਾਲਕ ਅਤੇ ਗੁਲਾਬ ਚਾਲਕ ਦਾ ਪੁੱਤਰ ਹਸ਼ਮਤ ਚਾਲਕ। ਹਸ਼ਮਤ ਚਾਲਕ ਦਾ ਪੁੱਤਰ ਬੂਰਾ ਚਾਲਕ ਅਤੇ ਬੂਰਾ ਚਾਲਕ ਦਾ ਪੁੱਤਰ ਜ਼ਬਰ ਮੱਲ। ਜ਼ਬਰ ਮੱਲ ਦਾ ਪੁੱਤਰ ਹੰਸਾ ਰਾਜ ਅਤੇ ਹੰਸਾ ਰਾਜ ਦਾ ਪੁੱਤਰ ਸੂਰਜਮੁਖੀ ਰਾਜ। ਸੂਰਜਮੁਖੀ ਰਾਜ ਦਾ ਪੁੱਤਰ ਕਿਰਨ ਰਾਜ ਅਤੇ ਕਿਰਨ ਰਾਜ ਦਾ ਪੁੱਤਰ ਚੰਦਰ ਸੀਨ ਰਾਜ। ਚੰਦਰ ਸੀਨ ਰਾਜ ਦਾ ਪੁੱਤਰ ਗਵਾ ਸੰਘ ਸੀਨ ਅਤੇ ਗਵਾ ਸੰਘ ਸੀਨ ਦਾ ਪੁੱਤਰ ਬਾਲਦਾ ਸੀਨ ਅਤੇ ਬਾਲਦਾ ਸੀਨ ਦਾ ਪੁੱਤਰ ਦੂਦੇਸ਼ੀ ਰਾਜ ਅਤੇ ਦੂਦੇਸ਼ੀ ਰਾਜ ਦਾ ਪੁੱਤਰ ਹੰਸਾ ਸੀਨ। ਹੰਸਾ ਸੀਨ ਦਾ ਹੋਇਆ ਜੀ ਮੂਲ ਰਾਜ ਅਤੇ ਮੂਲ ਰਾਜ ਦਾ ਪੁੱਤਰ ਹੋਇਆ ਚਾਲਕ ਰਾਜ ਅਤੇ ਚਾਲਕ ਰਾਜ ਦੇ ਪੁੱਤਰ ਹੋਏ ਨੇ ਰਾਜ ਸੋਤਰਕ, ਰਾਜ ਸੰਨਿਆਲੀ, ਰਾਜ ਸੰਗਲੀ, ਰਾਜ ਉਡਾਣਾ ਅਤੇ ਧੀਆਂ ਪਦਮਣੀ ਬਾਈ ਅਤੇ ਸੁੰਦਰੀ ਬਾਈ ਹੋਈਆਂ। ਅੱਗੋਂ ਰਾਜ ਸੰਗਲੀ ਦੇ ਪੁੱਤਰ ਹੋਏ ਰਾਜ ਕਾਠੀ ਜਿਹਦਾ ਦੂਜਾ ਨਾਂ ਰਾਜ ਸ਼ੰਕਰ ਵੀ ਸੀ ਅਤੇ ਰਾਜ ਇੰਦਰੀ ਅਤੇ ਰਾਜ ਸੋਢੀ ਅਤੇ ਧੀਆਂ ਹੋਈਆਂ ਗੋਰੀ ਦੇਵੀ ਅਤੇ ਸੰਗੀਤ ਦੇਵੀ। ਅੱਗੋਂ ਰਾਜ ਕਾਠੀ ਜਾਂ ਰਾਜ ਸ਼ੰਕਰ ਜਿਹੜਾ ਉਹਦੇ ਪੁੱਤਰ ਹੋਏ ਸਿਆਲ, ਬੜਿਆਲ, ਜਾਲਾਰ, ਸੰਗੜਿਆਲ, ਖੀਰ, ਬਿਕਕ ਜਿਹੜਾ ਬੂਬਕ ਕਬੀਲਾ ਜੱਟਾਂ ਦਾ, ਵਿਰੜ, ਜਾਲਾ,
लंगड़ियाल बुगिया या बघेला संभड़ियाल बबरियाल मकुआन वाडेला वागेला ते सेलरा गिचकी ते गसेवाल। अगो बुगिया या बघेला कबीले दा पुत्र होए ने जाम जिदे तो जामाणी कबीला काहू खमीसा जिदे तो खमीसाणी कबीला ते गचा जिदे तो गेचराणी कबीला। तो प्यारे ए सी जिक्र बुगिया या बघेला जट कबीले दा।